ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ जी की फतेह। ਅੱਜ ਦੀ ਸਵੇਰ, ਅੱਜ ਦਾ ਸੁਨੇਹਾ ਜੋ ਤਿਆਗ ਦਾ ਆਨੰਦ ਹੈ ਉਹ ਪਕੜ ਦਾ ਆਨੰਦ ਨਹੀਂ ਹੈ, ਫੜਨ ਦਾ ਆਨੰਦ ਨਹੀਂ ਹੈ, ਜਿਹੜਾ ਛੱਡਣ ਦਾ ਸਵਾਦ ਹੈ। ਇਕੱਠਾ ਕਰਨ ਦਾ ਸਵਾਦ ਨਹੀਂ ਹੈ ਜਿੰਨਾ ਦਾਨ ਕਰਨ ਦਾ ਸਵਾਦ ਹੈ, ਜਿੰਨਾ ਤਿਆਗਣ ਦਾ ਸਵਾਦ ਹੈ। ਬੜਾ ਰਸ ਹੈ ਇਹਦੇ 'ਚ। ਜਿਹੜਾ ਕੁਰਬਾਨੀ ਹੈ ਨਾ, ਕੁਰਬਾਨੀ ਇਹ ਤੁਹਾਡੀ ਰੂਹ ਨੂੰ ਸਕੂਨ ਦਿੰਦੀ ਹੈ। ਰੂਹ ਨੂੰ ਜਦੋਂ ਤੁਸੀਂ ਕੁਝ ਕੁਰਬਾਨ ਕਰਦੇ ਹੋ, ਪੁੱਛੋ ਉਹਨਾਂ ਮਾਵਾਂ ਨੂੰ ਜਿਹੜੀਆਂ ਆਪਣੀ ਹੀ ਕੁਰਬਾਨੀ ਦੇ ਦਿੰਦੀਆਂ, ਆਪਣੇ ਬੱਚੇ ਨੂੰ ਪਾਲਦੀਆਂ, ਜਦੋਂ ਸਰੀਰ ਦੀ ਕੁਰਬਾਨੀ ਦਿੰਦੀਆਂ। ਬੱਚਾ ਅਸਲ ਵਿੱਚ ਦੁੱਧ ਪੀ ਰਿਹਾ, ਮਾਂ ਨੂੰ ਹੀ ਪੀ ਰਿਹਾ ਹੁੰਦਾ ਹੈ। ਬੱਚੇ ਦੇ ਚਿਹਰੇ ਤੇ ਲਾਲੀ ਆਈ ਜਾਂਦੀ ਹੈ ਤੇ ਵੇਖਣਾ ਜਦੋਂ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਹੈ, ਮਾਂ ਦੀਆਂ ਗੱਲਾਂ ਚਿਪਕ ਜਾਂਦੀਆਂ ਨੇ, ਵਿੱਚ ਨੂੰ ਧਸ ਜਾਂਦੀਆਂ ਨੇ। ਬੱਚਾ ਗੋਰਾ ਹੋਈ ਜਾਂਦਾ ਹੈ, ਗੋਲ ਮਟੋਲ ਹੋਈ ਜਾਂਦਾ ਹੈ ਤੇ ਮਾਂ ਦੇ ਚਿਹਰੇ ਤੇ ਛਾਈਆਂ ਪਈਆਂ ਹੁੰਦੀਆਂ ਨੇ ਜਦੋਂ ਉਹ ਬੱਚੇ ਨੂੰ ਦੁੱਧ ਪਿਆਉਂਦੀ ਹੈ। ਪਰ ਬੱਚਾ ਦੁੱਧ ਪੀ ਰਿਹਾ, ਮਾਂ ਨੂੰ ਪੀ ਰਿਹਾ, ਉਹਦੇ ਸਰੀਰ ਨੂੰ ਪੀ ਰਿਹਾ। ਬਲੱਡ ਹੀ ਵਾਈਟ ਸੈੱਲ ਹੁੰਦੇ ਨੇ, ਜਿਹੜੇ ਖੂਨ ਹੀ ਹੁੰਦਾ ਮਾਂ ਦਾ, ਦੁੱਧ ਬਣਦਾ ਜਿਹੜਾ। ਉਹ ਬੱਚਾ ਜਦੋਂ ਮਾਂ ਦਾ ਖੂਨ ਮਤਲਬ ਦੁੱਧ ਪੀ ਰਿਹਾ ਤੇ ਬੱਚੇ ਕਦੇ ਮਾਂ ਦੇ ਚਿਹਰੇ ਵੱਲ ਵੇਖਣਾ, ਉਹਦੇ ਵਾਲਾਂ ਵਿੱਚ ਜਦੋਂ ਹੱਥ ਫੇਰਦੀ ਹੈ, ਉਹਨੂੰ ਕਿੰਨਾ ਸਕੂਨ ਮਹਿਸੂਸ ਹੁੰਦਾ, ਉਹਨੂੰ ਕਿੰਨਾ ਸਵਾਦ ਆਉਂਦਾ। ਨੋਟ ਕਰਨਾ ਵੀ ਤਿਆਗ ਵਿੱਚ, ਕੁਰਬਾਨੀ ਵਿੱਚ ਕਿੰਨਾ ਵੱਡਾ ਸਵਾਦ ਹੈ। ਇਹ ਸਵਾਦ ਕਦੇ ਕਲਗੀਆਂ ਵਾਲੇ ਪਾਤਸ਼ਾਹ ਨੇ ਚੱਖਿਆ, ਸਾਰਿਆਂ ਨੂੰ ਆਪਣੇ ਬੱਚੇ ਬਣਾ ਕੇ। ਇਹਦੇ 'ਚ ਬੜਾ ਸਵਾਦ ਆਉਂਦਾ। ਤਾਂ ਕਰਕੇ ਜੋੜਨ ਵਾਲੇ ਪਾਸੇ ਰੁਕੋ ਜਰਾ, ਥੋੜਾ ਜਿਹਾ ਕਦੇ ਵੰਡਣ ਵਾਲੇ ਪਾਸੇ ਤੁਰ ਪਓ। ਕਦੀ ਕਿਸੇ ਰੋਂਦੇ ਨੂੰ ਹਸਾਇਆ ਹੀ ਤੇ ਦੱਸ ਖਾਂ, ਕਦੀ ਕਿਸੇ ਭੁੱਖੇ ਨੂੰ ਰਜਾਇਆ ਹੀ ਤੇ ਦੱਸ ਖਾਂ, ਕਦੀ ਕਿਸੇ ਵਿਛੜੇ ਨੂੰ ਮਿਲਾਇਆ ਹੀ ਤੇ ਦੱਸ ਖਾਂ। ਪਾਟਾ ਹੋਇਆ ਜ਼ਖਮ ਜੇ ਕਦੀ ਵੀ ਨਹੀਂ ਸੀਤਾ, ਓਏ ਐਵੇਂ ਮਾਲਾ ਫੇਰੀ, ਤੂੰ ਤੇ ਕੱਖ ਵੀ ਨਹੀਂ ਕੀਤਾ। ਤਿਆਗ ਦੀ ਭਾਵਨਾ ਸਵਾਦ ਬੜਾ ਦਿੰਦੀ ਹੈ। ਇਹਦੇ ਨਾਲ ਮਿਲਦੀ ਜੁਲਦੀ ਅੱਜ ਦੀ ਸਵੇਰ, ਅੱਜ ਦਾ ਸੁਨੇਹਾ ਇੱਕ ਕਹਾਣੀ ਹੈ। ਕਹਿੰਦੇ ਇੱਕ ਰਾਜੇ ਨੇ ਇੱਛਾ ਪ੍ਰਗਟ ਕੀਤੀ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਸੰਨਿਆਸੀ ਨੂੰ ਮਿਲਣਾ। ਮਨ 'ਚ ਆ ਜਾਂਦਾ ਕਦੇ ਕਿਸੇ ਸਾਧੂ ਨੂੰ ਮਿਲੀਏ, ਸੰਨਿਆਸੀਆਂ ਬਾਰੇ ਸੁਣਿਆ ਸੀ, ਸੰਨਿਆਸ ਲੈ ਲਿਆ, ਦੁਨੀਆ ਛੱਡ ਦਿੱਤੀ, ਤੇ ਮੈਂ ਇੱਦਾਂ ਦੇ ਕਿਸੇ ਬੰਦੇ ਨੂੰ ਮਿਲਾਂ। ਕਹਿੰਦੇ ਉਸ ਰਾਜੇ ਨੇ ਜਦੋਂ ਸੰਨਿਆਸੀ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ ਤੇ ਵਜ਼ੀਰ ਬੜਾ ਚਿੜਦਾ ਸੀ, ਵਜ਼ੀਰ ਬੜਾ ਔਖਾ ਸੀ ਵੀ ਸੰਨਿਆਸੀ ਤੇ ਇਹ ਤੇ ਕਹਿਣ ਨੂੰ ਸੰਨਿਆਸੀ ਨੇ, ਇਹ ਤੇ ਬੜਾ ਇਕੱਠਾ ਕਰਦੇ ਨੇ ਤੇ ਬੜਾ ਜੋੜਦੇ ਨੇ। ਰਾਜਾ ਨਿਰਾਸ਼ ਹੋਏਗਾ, ਕਈ ਸਾਲਾਂ ਤੋਂ ਕਹਿ ਰਿਹਾ ਕਿ ਮੈਨੂੰ ਸੰਨਿਆਸੀ ਮਿਲਾਓ, ਮੈਨੂੰ ਸੰਨਿਆਸੀ ਮਿਲਾਓ, ਤੇ ਉਧਰੋਂ ਸੰਨਿਆਸੀ ਮਿਲਾਈਏ, ਸੰਨਿਆਸੀ ਹੋਵੇ ਭੁੱਖਾ, ਰੱਜੀ ਰੂਹ ਨਾ ਹੋਵੇ, ਮੰਗ ਲੈ ਕੁਛ ਰਾਜੇ ਨੂੰ ਵੇਖ ਕੇ, ਤੇ ਬੜਾ ਕੰਮ ਖਰਾਬ ਹੋ ਜਾਣਾ, ਇਹਦਾ ਦਿਲ ਟੁੱਟ ਜਾਣਾ। ਰਾਜਾ ਤੇ ਪਰੇਸ਼ਾਨ ਹੋਏਗਾ, ਇਹ ਤੇ ਬੜੇ ਸਾਲਾਂ ਦਾ ਤੜਫਦਾ, ਮੈਂ ਸੰਨਿਆਸੀ ਨੂੰ ਮਿਲਣਾ, ਮੈਂ ਵੇਖਣਾ ਹੈ ਕੋਈ ਸੰਨਿਆਸੀ। ਤੇ ਵਜ਼ੀਰ ਨੇ ਰਾਜੇ ਨੂੰ ਖੁਸ਼ ਰੱਖਣ ਲਈ ਇੱਕ ਆਪਣੇ ਦੋਸਤ ਨੂੰ ਬੁਲਾਇਆ। ਉਹਨੂੰ ਕਿਹਾ, ਮੈਂ ਤੈਨੂੰ ਮੋਹਰਾਂ ਦੀ ਥੈਲੀ ਦਿਆਂਗਾ, ਸੰਨਿਆਸੀ ਦਾ ਢੋਂਗ ਕਰਨਾ ਹੈ, ਕੱਪੜੇ ਪਾ ਕੇ ਫਲਾਣੇ ਥਾਂ ਤੇ ਬਹਿ ਜੀ, ਮੈਂ ਰਾਜੇ ਨੂੰ ਲੈ ਕੇ ਆਵਾਂਗਾ, ਰਾਜਾ ਤੈਨੂੰ ਮੱਥਾ ਟੇਕੇਗਾ, ਜੋ ਵੀ ਤੈਨੂੰ ਭੇਟ ਕਰੇ ਤਿਆਗ ਕਰਦੀ, ਕਹੀਂ ਮੈਨੂੰ ਨਹੀਂ ਚਾਹੀਦਾ। ਜਿਹੜੀ ਵੀ ਚੀਜ਼ ਤੈਨੂੰ ਭੇਟਾ ਕਰੇ ਤੂੰ ਕਹੀਂ ਮੈਨੂੰ ਨਹੀਂ ਚਾਹੀਦਾ, ਤਿਆਗੀ ਬਣ ਕੇ ਵਿਖਾਈ। ਰਾਜਾ ਖੁਸ਼ ਹੋ ਜਾਏਗਾ, ਰਾਜਾ ਵਾਪਸ ਪਰਤ ਜਾਏਗਾ ਤੇ ਮੈਂ ਤੈਨੂੰ ਮੋਹਰਾਂ ਦੀ ਇੱਕ ਥੈਲੀ ਦਿਆਂਗਾ। ਇਹ ਗੱਲ ਆਪਣੇ ਦੋਸਤ ਨਾਲ ਕਰ ਲਈ। ਹੈ ਉਹਦਾ ਦੋਸਤ ਹੈ, ਇੱਕ ਸੰਨਿਆਸੀ ਦਾ ਉਹਨੇ ਰੂਪ ਧਾਰਨਾ ਹੈ। ਥੋੜੇ ਟਾਈਮ ਲਈ ਕਹਿੰਦੇ ਤਿਆਗੀ ਬਣੀ। ਉਹ ਬੰਦਾ ਬਹਿ ਗਿਆ।
ਵਜ਼ੀਰ ਦਾ ਦੋਸਤ ਸੰਨਿਆਸੀ ਬਣ ਕੇ ਸੰਨਿਆਸੀਆਂ ਵਾਲੇ ਕੱਪੜੇ ਪਾ ਕੇ ਤੇ ਬਹਿ ਗਿਆ। ਰਾਜਾ ਆਇਆ। ਵਜ਼ੀਰ ਨੇ ਆਖਿਆ ਚਲੋ ਜੀ ਤੁਹਾਨੂੰ ਸੰਨਿਆਸੀ ਮਿਲਾਵਾਂ, ਇੱਕ ਚੰਗਾ ਸੰਨਿਆਸੀ ਸੁਣੀਦਾ, ਮਿਲ ਕੇ ਆਈਏ। ਰਾਜਾ ਆਇਆ, ਰਾਣੀਆਂ ਲਿਆਇਆ, ਸਮਾਨ ਲਿਆਇਆ, ਰਥਾਂ ਤੇ ਬਹਿ ਕੇ ਆਇਆ। ਚਲੋ ਜੀ ਸੰਨਿਆਸੀ ਨੂੰ ਮਿਲੀਏ। ਜਦੋਂ ਉਹਨੇ ਆ ਕੇ ਮੱਥਾ ਟੇਕਿਆ, ਜੋ ਭੇਟ ਕਰੇ ਤੇ ਸੰਨਿਆਸੀ ਵਾਪਸ ਕਰੀ ਜਾਏ। ਕੱਪੜੇ ਭੇਟ ਕਰੇ, ਮੈਨੂੰ ਨਹੀਂ ਚਾਹੀਦੇ। ਮਾਇਆ ਭੇਟ ਕਰੇ, ਮੈਨੂੰ ਨਹੀਂ ਚਾਹੀਦੀ। ਕੋਈ ਘੋੜਾ ਲੈ ਲਓ ਜੀ, ਕਹਿੰਦੇ ਮੈਨੂੰ ਨਹੀਂ ਚਾਹੀਦਾ। ਮਾਇਆ ਥੈਲੀਆਂ ਭੇਟ ਕੀਤੀਆਂ, ਕੁਛ ਨਹੀਂ ਚਾਹੀਦਾ। ਸੋਨਾ ਚਾਂਦੀ ਕੁਛ ਨਹੀਂ ਚਾਹੀਦਾ। ਰਾਜਾ ਬੜਾ ਖੁਸ਼ ਹੋਇਆ, ਕਹਿੰਦੇ ਅਸਲੀ ਸੰਨਿਆਸੀ ਮਿਲ ਗਿਆ, ਤਿਆਗੀ ਮਿਲ ਗਿਆ। ਬੜਾ ਖੁਸ਼ ਹੋਇਆ, ਡੰਡੌਤਾਂ ਕਰੇ, ਮੱਥਾ ਟੇਕੇ, ਰਾਣੀਆਂ ਨੂੰ ਆਖੇ ਮੱਥਾ ਟੇਕੋ। ਪਿਆਰ ਦੇ ਵਿੱਚ ਇੱਕ ਤਿਆਗੀ ਨੂੰ ਵੇਖ ਕੇ ਅੱਖਾਂ 'ਚ ਗਲੇਡੂ ਆ ਗਏ, ਅਥਰੂ ਆ ਗਏ, ਹੰਝੂ ਆ ਗਏ, ਚਮਕ ਆ ਗਈ। ਪਿਆਰ ਨਾਲ ਰਾਜਾ ਭਰ ਗਿਆ ਵੀ ਇਹਨੂੰ ਕਹਿੰਦੇ ਐ ਸੰਨਿਆਸੀ। ਸਾਰਾ ਕੁਝ ਕਰਕੇ, ਦਰਸ਼ਨ ਮੇਲੇ ਕਰਕੇ ਰਾਜਾ ਵਾਪਸ ਮੁੜ ਗਿਆ। ਵਜ਼ੀਰ ਨੇ ਆਪਣੀ ਕਈ ਗੱਲ ਮੁਤਾਬਕ ਵੀ ਚੱਲ ਮੇਰਾ ਹੈ ਤੇ ਦੋਸਤੀ ਹੈ, ਨਕਲੀ ਸੰਨਿਆਸੀ ਹੈ, ਉਹਨੇ ਮਾਇਆ ਦੀ ਥੈਲੀ ਲਿਆਂਦੀ। ਲਓ ਜੀ, ਵਜ਼ੀਰ ਨੇ ਜਦੋਂ ਅੱਗੇ ਰੱਖੀ, ਸੰਨਿਆਸੀ ਕਹਿੰਦਾ ਲੈ ਜਾ, ਮੈਨੂੰ ਨਹੀਂ ਚਾਹੀਦੀ। ਉਹ ਕਹਿੰਦਾ ਨਾਟਕ ਦਾ ਟਾਈਮ ਨਿਕਲ ਗਿਆ, ਹੈ ਤੇ ਮੇਰਾ ਦੋਸਤ ਹੀ ਹੈ, ਕੱਪੜੇ ਸੰਨਿਆਸੀਆਂ ਵਾਲੇ ਪਾ ਕੇ ਬੈਠਾ, ਇਹ ਤੇ ਥੋੜਾ ਚਿਰ ਆਪਾਂ ਕਰਨਾ ਸੀ, ਲੰਮਾ ਟਾਈਮ ਨਹੀਂ ਕਰਨਾ। ਹਟ ਜਾ ਰਹਿਣ ਦੇ, ਲਾ ਦੇ ਹੁਣ ਕੱਪੜੇ, ਕਰੈਕਟਰ ਚੋਂ ਬਾਹਰ ਆ ਜਾ, ਨਾਟਕ ਖਤਮ। ਹੁਣ ਤੇ ਰਾਜਾ ਗਿਆ, ਆ ਚੱਕ ਥੈਲੀ, ਜਿਹੜਾ ਤੇਰੇ ਨਾਲ ਵਾਅਦਾ ਹੋਇਆ ਸੀ। ਉਸ ਵੇਲੇ ਉਹ ਕਹਿਣ ਲੱਗਾ, ਉਹਦਾ ਦੋਸਤ ਸੀ ਜਿਹੜਾ ਵਜ਼ੀਰ ਦਾ, ਕਹਿੰਦਾ ਬਣਾਇਆ ਤੇ ਤੂੰ ਨਕਲੀ ਸੀ, ਪਰ ਸਵਾਦ ਬਹੁਤ ਆਇਆ। ਰਾਜੇ ਦੀਆਂ ਅੱਖਾਂ ਚੋਂ ਗਲੇਡੂ ਜਿਹੜੇ ਆਏ ਨਾ, ਅਥਰੂ ਆਏ, ਚਮਕ ਆਈ। ਜਿਹੜਾ ਮੈਂ ਪਿਆਰ ਵੇਖਿਆ ਉਹ ਬੜਾ ਕਮਾਲ ਦਾ ਸੀ। ਉਹਨੇ ਮੈਨੂੰ ਭਰਪੂਰ ਕਰ ਦਿੱਤਾ। ਰੱਜ ਗਿਆ, ਮੈਂ ਰੱਜ ਗਿਆ। ਮੈਨੂੰ ਤੇਰੀ ਥੈਲੀ ਨਹੀਂ ਚਾਹੀਦੀ। ਯਾਰ ਥੋੜੇ ਜਿਹੇ ਚਿਰ ਲਈ ਤਿਆਗ ਕਰਕੇ ਵਿਖਾਇਆ, ਕਿੰਨਾ ਨਜ਼ਾਰਾ ਆਇਆ। ਮੈਨੂੰ ਨਹੀਂ ਚਾਹੀਦਾ, ਮੈਂ ਰੱਜਿਆ ਹੋਇਆ। ਆ ਕਰਕੇ ਵਿਖਾਇਆ ਨਾ ਜਦੋਂ, ਕਿੰਨਾ ਨਜ਼ਾਰਾ ਆਇਆ। ਛੱਡ ਯਾਰ ਤੇਰੀ ਥੈਲੀ ਵਜ਼ੀਰਾ, ਹੁਣ ਦੋਸਤੀ ਵਾਲੀ ਗੱਲ ਛੱਡ, ਹੁਣ ਤੇ ਆਪਾਂ ਅਸਲੀ ਸੰਨਿਆਸੀ ਬਣਾਂਗੇ। ਛੱਡ ਕੇ ਚਲਿਆ ਗਿਆ। ਦੂਰ ਖੜਾ ਵੇਖਦਾ ਰਹਿ ਗਿਆ ਵਜ਼ੀਰ। ਉਹ ਗਿਆ, ਅਸਲੀ ਸੰਨਿਆਸੀ ਬਣ ਗਿਆ। ਕਹਿੰਦਾ ਜਦੋਂ ਨਾ ਕਰਦੇ ਹੋ ਨਾ ਤੁਸੀਂ, ਅਗਲਾ ਆਫਰ ਦਿੰਦਾ, ਆਹ ਤੈਨੂੰ ਆਹ ਦੇਣਾ, ਆਹ ਕਰਨਾ ਤੇਰੇ ਲਈ। ਕਹਿੰਦੇ ਨਹੀਂ, ਮੈਂ ਹੈਗਾ ਆਪਣੇ ਜੋਗਾ, ਮੈਂ ਆਪਣੇ ਪੈਰਾਂ ਤੇ ਖੜਾ, ਮੈਂ ਕਰ ਲੈਣਾ ਆਪਣਾ, ਮੇਰਾ ਸਰ ਜਾਏਗਾ। ਬੜੇ ਬੰਦਿਆਂ ਨੂੰ ਵੇਖੀਦਾ, ਬੜੇ ਬੰਦੇ ਛੱਪਰੀਆਂ 'ਚ ਰਹਿਣ ਵਾਲੇ, ਟੈਲ ਬਾਲਿਆਂ ਦੀ ਛੱਤ ਵਾਲੇ। ਇੱਕ ਬਾਪੂ ਦੀ ਆਈ ਸੀ ਵੀਡੀਓ ਪਿੱਛੇ ਜੇ, ਅੰਮ੍ਰਿਤਸਰ ਦੇ ਏਰੀਏ ਦਾ, ਸ਼ਾਇਦ ਹੁਣ ਚੜ੍ਹਾਈ ਕਰ ਗਿਆ, ਤੇ ਜਾ ਕੇ ਕਿਹਾ ਬਾਪੂ ਜੀ 10,000 ਰੁਪਈਆ ਦੇਣ ਆਇਆ। ਨਹੀਂ ਪੁੱਤਰ, ਮੈਂ ਕੀ ਕਰਨਾ ਹੈ, 250 ਬੜਾ ਹੈ, ਬਾਲਾ ਟੁੱਟਾ ਹੈ, ਮੈਂ ਬਾਲਾ ਪਵਾ ਲੈਣਾ, ਐਡੀ ਕਿਹੜੀ ਗੱਲ ਹੈ, ਮੈਨੂੰ 10,000 ਮੈਂ ਕਰਾਂਗਾ ਕੀ, ਤੁਹਾਡਾ ਦੇਣ ਕਿੱਥੇ ਦਿਆਂਗਾ। ਜ਼ੋਰ ਲਾ ਲਿਆ ਬੰਦਿਆਂ ਨੇ। ਉਸ ਬਾਪੂ ਨੇ 10,000 ਰੁਪਈਆ ਨਹੀਂ ਲਿਆ। ਇਹੋ ਜੀਆਂ ਤਿਆਗੀ ਰੂਹਾਂ, ਸਵਾਦ ਹੀ ਬੜਾ ਜੀ ਇਹਦੇ 'ਚ। ਅੱਜ ਦੀ ਸਵੇਰ, ਅੱਜ ਦਾ ਸੁਨੇਹਾ ਯਾਦ ਰੱਖਣਾ, ਤਿਆਗ ਦੀ ਭਾਵਨਾ ਨਜ਼ਾਰਾ ਬੜਾ ਦਿੰਦੀ ਹੈ। ਪੁੱਛੋ ਉਸ ਮਾਂ ਨੂੰ ਜਿਹੜੀ ਆਪਣੇ ਆਪ ਨੂੰ ਹੀ ਬੱਚੇ ਨੂੰ ਪਿਆ ਦਿੰਦੀ ਹੈ ਤੇ ਬੱਚੇ ਨੂੰ ਵੇਖ ਵੇਖ ਕੇ ਖੁਸ਼ ਹੁੰਦੀ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।